Good morning, students. How are you? Welcome to my channel, Baba Deep Singh Public School. So, बच्चों आज ਅਸੀਂ ਕਰਾਂਗੇ ਇੰਗਲਿਸ਼ ਦਾ ਵਰਕ ਸਾਊਂਡ ਆਫ ਯੂ। ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੀ ਇੰਗਲਿਸ਼ ਦੀ ਨੋਟਬੁੱਕ ਉੱਪਰ ਡੇਟ ਐਂਡ ਡੇ ਲਿਖ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਹੈਡਿੰਗ ਪਾ ਲੈਣੀ ਹੈ ਸਾਊਂਡ ਆਫ ਯੂ। ਉਸ ਤੋਂ ਬਾਅਦ ਤੁਸੀਂ ਯੂ ਵਾਲੇ ਜਿਹੜੇ ਸਾਊਂਡ ਨੇ ਉਹ ਲਿਖਣੇ ਨੇ, ਜਿਵੇਂ ਕਿ ਟੱਬ, ਬੱਬ, ਮੱਗ, ਜੱਗ, ਕੱਪ, ਰੱਬ, ਪੱਪ। ਇਸੇ ਤਰ੍ਹਾਂ ਤੁਸੀਂ ਹੋਰ ਵੀ ਕੋਈ ਵੀ ਵਰਡ ਲਿਖ ਸਕਦੇ ਹੋ ਜਿਹਦੇ ਵਿੱਚ ਯੂ ਦਾ ਯੂਜ਼ ਹੋਇਆ ਹੋਵੇ, ਜਿਵੇਂ ਕਿ ਸਭ, ਪੱਬ। ਇਸ ਤਰ੍ਹਾਂ ਦੇ ਵਰਡ ਜਿਹੜੇ ਵੀ ਆ ਤੁਸੀਂ ਲਿਖ ਸਕਦੇ ਹੋ ਜਿਹਦੇ ਵਿੱਚ ਯੂ ਦਾ ਜਿਹੜਾ ਹੈ ਉਹ ਯੂਜ਼ ਹੋਇਆ ਹੋਵੇ। ਸੋ ਇਹੀ ਤੁਹਾਡਾ ਹੋਮਵਰਕ ਆ ਅੱਜ ਦਾ। ਇੱਕ ਵਾਰੀ ਅਸੀਂ ਰਿਪੀਟ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਟੱਬ। ਕਿਸ ਤਰ੍ਹਾਂ ਲਿਖਣਾ ਹੈ? TUB ਟੱਬ, BUB ਬੱਬ, MUG ਮੱਗ, JUG ਜੱਗ, CUP ਕੱਪ, PUP ਪੱਪ, RUB ਰੱਬ। ਇਹ ਤੁਸੀਂ ਆਪਣੀ ਇੰਗਲਿਸ਼ ਦੀ ਨੋਟਬੁੱਕ ਉੱਪਰ ਨੀਟ ਐਂਡ ਕਲੀਨ ਕਰਨਾ ਹੈ ਅਤੇ ਨਾਲ ਹੀ ਤੁਸੀਂ ਇਹਨੂੰ ਲਰਨ ਵੀ ਕਰਨਾ ਹੈ ਸਾਊਂਡ ਆਫ ਯੂ ਨੂੰ। ਓਕੇ, ਥੈਂਕ ਯੂ।